WATAN TV present the news with the help of Lot Binder, Harjeet Sandhu, Uday Nayak, Bernadette Young, Sunil Kalia. ਦੋਸਤੋ ਵਤਨ ਟੀਵੀ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਹੀ ਹਾਰਦਿਕ ਅਤੇ ਨਿੱਘਾ ਸਵਾਗਤ ਹੈ। ਆਉਂਦੀ 20 ਅਕਤੂਬਰ ਨੂੰ ਐਡਮਿੰਟਨ ਸ਼ਹਿਰ ਦੀਆਂ ਮਿਊਨਿਸਪਲ ਇਲੈਕਸ਼ਨਸ ਹੋਣ ਜਾ ਰਹੀਆਂ ਨੇ ਅਤੇ ਐਡਮਿੰਟਨ ਦੇ ਕਰੀਹੋ ਵਾਰਡ ਤੋਂ ਜੋਤੀ ਬੁੱਟਰ ਹੋਣੀ ਸਿਟੀ ਕੌਂਸਲਰ ਲਈ ਉਮੀਦਵਾਰ ਨੇ। ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੋਤੀ ਜੀ, ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਥੈਂਕ ਯੂ। ਵਤਨ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਜੋਤੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ, ਤੁਹਾਡੇ ਜਿਹੜੇ ਪਹਿਲੋਂ ਕਾਫੀ ਤੁਸੀਂ ਕੰਮ ਕੀਤੇ ਹੋਏ ਨੇ, ਜੋ ਕੁਛ ਵੀ ਤੁਸੀਂ ਹੁਣ ਤੱਕ ਕੀਤਾ ਪ੍ਰੋਵਿੰਸ਼ੀਅਲ ਗੌਰਮੈਂਟ ਦੇ ਨਾਲ ਜਾਂ ਮਿਊਨਿਸਪਲ ਗੌਰਮੈਂਟ ਦੇ ਨਾਲ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਪਲੀਜ਼। ਹਾਂਜੀ, ਬਹੁਤ ਸਾਲ ਮੈਂ ਇੱਕ ਕਮਿਊਨਿਟੀ ਐਡਵੋਕੇਟ ਰਹੀ ਹਾਂ। ਇਨ ਆਲ ਆਫ ਮਾਈ 20s ਇਨ ਮਾਈ ਯੂਥ ਮੈਂ ਸਿੱਖ ਯੂਥ ਪ੍ਰੋਗਰਾਮਸ ਨਾਲ ਬਹੁਤ ਕੰਮ ਕੀਤਾ। ਇਨਰ ਸਿਟੀ ਜਿਹੜੇ ਸਕੂਲਸ ਪ੍ਰੋਗਰਾਮਸ ਹੁੰਦੇ ਆ ਵੀ ਬੱਚਿਆਂ ਨੂੰ ਲੰਚਸ ਦਿਵਾਉਣਾ, ਉਹਨਾਂ ਨਾਲ ਟਾਈਮ ਸਪੈਂਡ ਕਰਨਾ, ਹਾਈ ਸਕੂਲ ਕਿਡਸ ਦੈਟ ਆਰ ਟਰਬਲਡ ਯੂਥ, ਇੱਥੇ ਬਹੁਤ ਕੰਮ ਕੀਤਾ। ਇਵੈਂਚੁਅਲੀ ਗਵਰਨਮੈਂਟ ਦੇ ਵਿੱਚ ਜੌਬ ਕੀਤੀ ਐਂਡ ਆਈ ਵਾਜ਼ ਦ ਸੀਨੀਅਰ ਐਡਵਾਈਜ਼ਰ ਪ੍ਰੋਵਿੰਸ ਦੇ ਵਿੱਚ 7 years। ਬਿਫੋਰ ਦੈਟ ਮੈਂ 4 ਸਾਲ ਮਲਟੀਕਲਚਰਲ ਲੀਏਜ਼ਾਨ ਦਾ ਕੰਮ ਕੀਤਾ। ਇਹ ਸਾਰੇ ਗਵਰਨਮੈਂਟ MLAs ਨਾਲ, ਮਿਨਿਸਟਰਸ ਨਾਲ, ਬਸ ਉਹਨਾਂ ਨੂੰ ਮੇਕ ਸ਼ੋਰ ਕਰਨਾ ਜਿਹੜੀ ਆਪਣੀ ਕਮਿਊਨਿਟੀਜ਼ ਆ, ਕਲਚਰਲ ਕਮਿਊਨਿਟੀਜ਼ ਦੀ ਵੋਇਸ ਅੱਗੇ ਜਾਵੇ। ਐਂਡ ਆਈ ਡਿਡ ਦਿਸ ਥਰੂ ਪੁਸ਼ਿੰਗ ਫੋਰ ਸਿੱਖ ਹੈਰੀਟੇਜ ਮੰਥ, ਹਿੰਦੂ ਹੈਰੀਟੇਜ ਮੰਥ, ਵੀ ਜਿਹੜੇ ਵੀ ਸਾਊਥ ਏਸ਼ੀਅਨ ਆਪਾਂ ਹੈਗੀਆਂ ਵੀ ਆਪਣੀ ਵੋਇਸ legislature ਤੱਕ ਜਾਵੇ। I've also worked on anti-racism plans and eventually ਜਿਹੜਾ ਮੇਰਾ ਰੋਲ ਸੀ as a senior advisor, ਉਹ ਸਾਰਾ ਰੋਲ ਹੀ ਸੀਗਾ ਵੀ ethnic media ਜਿਹੜਾ ਹੈਗਾ ਉਹਨਾਂ ਨੂੰ ਟਰਾਂਸਲੇਟ ਕਰਕੇ 14 languages ਦੇ ਵਿੱਚ ਨਿਊਜ਼ ਮਿਲੇ, ਵੀ ਉਹ ਗਾਹਾਂ ਡਿਸਟਰੀਬਿਊਟ ਕਰਨ ਨਿਊ ਕਮਰਸ ਨੂੰ, ਇਮੀਗ੍ਰੈਂਟਸ ਨੂੰ, ਫੈਮਲੀਜ਼ ਨੂੰ। So always on the grounds, always in community and eventually ਮੈਂ federally ਵੀ ਕੰਮ ਕੀਤਾ on permitting and development। ਹੁਣ ਤੁਹਾਨੂੰ ਪਤਾ ਆਪਣੇ permitting ਦੇ ਲਾਇਸੈਂਸ ਦੇ ਕਿੰਨੇ redundancy, ਬਹੁਤ bureaucracy ਉਸ ਦੇ ਵਿੱਚ ਹੈਗੀ ਹੈ। ਉਹ ਸਾਰਾ ਸਿਸਟਮ ਮੈਨੂੰ ਸਮਝ ਹੈਗਾ ਵੀ ਕੀ ਚੇਂਜਸ ਚਾਹੀਦੇ ਇਸ ਦੇ ਵਿੱਚ। ਲੈਜਿਸਲੇਚਰ ਦੇ ਵਿੱਚ ਹੋਲੀ ਮਨਾਈ ਜਾਂਦੀ ਹੈ, ਦੀਵਾਲੀ ਮਨਾਈ ਜਾਂਦੀ ਹੈ, ਤੁਸੀਂ ਸਟੇਟਸ ਦਿਵਾਉਣ ਦੇ ਵਿੱਚ ਕੋਸ਼ਿਸ਼ ਕੀਤੀ ਹੈ। ਹਿੰਦੂ ਹੈਰੀਟੇਜ ਮੰਥ, ਸਿੱਖ ਹੈਰੀਟੇਜ ਮੰਥ, ਫਿਲੀਪੀਨੋ ਹੈਰੀਟੇਜ ਮੰਥ, ਉਹਦੇ ਵਿੱਚ ਬੈਕਗਰਾਊਂਡ 'ਤੇ ਕਿੰਨਾ ਕੰਮ ਕਰਨਾ ਪਿਆ? ਯੈਸ, ਸੋ ਮੇਰੀ ਜੌਬ ਸੀਗੀ ਔਨ ਦ ਗਰਾਊਂਡਸ ਵੀ ਇਹ ਸਾਰੇ ਜਿਹੜੇ ਕਮਿਊਨਿਟੀ ਲੀਡਰਸ ਆ ਇਹਨਾਂ ਨੂੰ ਰੀਚ ਆਊਟ ਕਰਕੇ ਪੁੱਛਣਾ ਵੀ ਤੁਹਾਡੀ ਕਮਿਊਨਿਟੀਜ਼ ਨੂੰ ਕਿਹੜੀ ਚੀਜ਼ ਦੀ ਲੋੜ ਆ, ਹਾਊ ਵੁੱਡ ਯੂ ਲਾਈਕ ਟੂ ਸੀ ਰੈਕਗਨੀਸ਼ਨ। ਫਿਰ ਇੱਕ ਪਲਾਨ ਬਣਾਉਣਾ, ਕਮਿਊਨੀਕੇਸ਼ਨਸ ਪਲਾਨ ਬਣਾਉਣਾ ਵਿਥ ਮਿਨਿਸਟਰੀਜ਼ ਵੀ ਆਪਾਂ ਇਹ ਕਮਿਊਨਿਟੀਜ਼ disconnect ਕਿਉਂ ਫੀਲ ਕਰਦੇ, ਉਹਨਾਂ ਨੂੰ ਕਿਵੇਂ ਉਹਨਾਂ ਦੀ ਵੋਇਸ ਅੱਗੇ ਲੈ ਕੇ ਆਈਏ। So I helped plan these kind of events because this is a way of recognizing the work that these immigrant communities do in our province। ਫਿਰ ਇਹ ਸਾਰਾ ਕੰਮ on the grounds ਵੀ ethnic media ਨੂੰ ਇਨਵਾਈਟ ਕਰਨਾ, ਫਿਰ ਉਹਨਾਂ ਨੂੰ opportunities ਦੇਣੀ, ਜਿਹੜਾ ਮੀਡੀਆ ਸਕਰਮ ਆ, ਮਿਨਿਸਟਰਸ ਦਾ ਬੈਕਗਰਾਊਂਡ ਮੀਡੀਆ ਸਕਰਮ, ਇਹ ਸਾਰਾ ਹੈਂਡਲ ਕਰਨਾ। ਸੋ ਕਾਫੀ ਪੋਲੀਟੀਕਲੀ ਵੀ ਕੰਮ ਕੀਤਾ, ਕਮਿਊਨਿਟੀ ਦੇ ਵਿੱਚ ਵੀ, ethnic media ਦੇ ਨਾਲ ਵੀ, and especially on the grounds with everyday residents in Alberta and Edmonton। ਅਲਬਰਟਾ ਦੇ ਵਿੱਚ ਵੂਮਨ ਸਟੇਟਸ ਤੇ ਸੀਨੀਅਰ ਹਾਊਸਿੰਗ ਬਾਰੇ ਤੁਸੀਂ ਕਾਫੀ ਕੰਮ ਕੀਤਾ, ਉਹਦੇ ਬਾਰੇ ਦੱਸੋ। ਹਾਂਜੀ, ਉਸ ਦੇ ਵਿੱਚ ਮੇਨਲੀ ਮੇਰੀ ਜੌਬ ਸੀਗੀ, ਹੁਣ ਤਾਂ ਉਹ ਮਿਨਿਸਟਰੀ ਹੈਗੀ ਨਹੀਂ ਹੈ, ਯੂਜ਼ਡ ਟੂ ਬੀ ਸਟੇਟਸ ਆਫ ਵੂਮਨ ਵਾਈਲ ਅਗੋ, ਹੁਣ ਉਹਨਾਂ ਨੇ ਮੈਨੂੰ ਲੱਗਦਾ ਚੇਂਜ ਕਰਤੀ ਵੀ। ਦੇਰ ਵਾਜ਼ ਅ ਲੋਟ ਆਫ ਪ੍ਰੋਗਰਾਮਸ ਐਂਡ ਕਮਿਊਨਿਟੀ ਆਰਗੇਨਾਈਜੇਸ਼ਨਸ। ਵੀ ਹੈਵ ਇੰਡੋ ਕੈਨੇਡੀਅਨ ਵੂਮਨਸ ਐਸੋਸੀਏਸ਼ਨ, ਇਹੋ ਜਿਹੇ ਸਾਰੇ ਆਰਗੇਨਾਈਜੇਸ਼ਨਸ ਜਿਨ੍ਹਾਂ ਨੂੰ ਫੰਡਿੰਗ ਦੀ ਲੋੜ ਆ, ਗ੍ਰਾਂਟਸ ਦੀ ਲੋੜ ਆ, ਐਂਡ ਇਹ ਆਪਾਂ ਨੂੰ ਰੀਚ ਆਊਟ ਕਰਦੇ ਸੀਗੇ ਟੂ ਆਰ ਡਿਪਾਰਟਮੈਂਟ ਵੀ ਅਸੀਂ ਕਿਵੇਂ ਮਿਨਿਸਟਰ ਨੂੰ ਮਿਲੀਏ, ਕਿਵੇਂ ਸਾਡੀ ਵੋਇਸ ਅੱਗੇ ਆਵੇ। ਸੋ ਜਸਟ ਬੀਇੰਗ ਦੈਟ ਕਨੈਕਟਰ ਬਿਟਵੀਨ ਆਲ these kind of groups। ਜੋਤੀ, ਹੁਣ ਆਉਂਦੇ ਆ ਐਡਮਿੰਟਨ ਦੀ ਮਿਊਨਿਸਪਲ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ। ਐਡੀ ਸੋਹਣੀ ਜੌਬ ਹੋਣ ਦੇ ਬਾਵਜੂਦ ਇੱਧਰ ਤੁਸੀਂ ਮਿਊਨਿਸਪਲ ਇਲੈਕਸ਼ਨ ਕਿਉਂ ਲੜਨ ਦਾ ਫੈਸਲਾ ਕੀਤਾ? ਹਾਂਜੀ, ਜਿਹੜੀ ਮਿਊਨਿਸਪਲ ਇਲੈਕਸ਼ਨ ਹੈਗੀ ਆ, ਦਿਸ ਇਜ਼ ਯੋਰ ਕਲੋਜ਼ੈਸਟ ਫਾਰਮ ਆਫ ਡੈਮੋਕ੍ਰੇਸੀ ਟੂ ਦ ਐਵਰੀਡੇ ਪਰਸਨ। ਇਹ ਸਭ ਤੋਂ ਡੈਮੋਕ੍ਰੈਟਿਕ ਮੈਂ ਮੰਨਦੀ ਹਾਂ, ਇਹ ਸਭ ਤੋਂ ਡੈਮੋਕ੍ਰੈਟਿਕ ਹੈ ਬਿਕਾਜ਼ ਜਿਹੜੀ ਤੁਹਾਡੀ ਐਵਰੀਡੇ ਸਰਵਿਸਿਜ਼ ਆ, ਜਿਹੜੇ ਸਰਵਿਸਿਜ਼ 'ਤੇ ਅਸੀਂ ਰਿਲਾਈ ਕਰਦੇ ਹਾਂ ਡੇ ਟੂ ਡੇ, ਆਰ ਗਾਰਬੇਜ, ਆਰ ਟ੍ਰੈਫਿਕ ਮੈਨੇਜਮੈਂਟ, ਆਰ ਪ੍ਰੋਪਰਟੀ ਟੈਕਸਿਸ, ਆਰ LRT ਬੱਸ, ਜਿਹੜੀ ਆਪਾਂ ਯੂਟੀਲਾਈਜ਼ ਕਰਦੇ ਹਾਂ ਸਰਵਿਸਿਜ਼ ਕਲੋਜ਼ੈਸਟ ਟੂ children, families, youth, seniors, all of us are these services. So I wanted to work in this level of government, and itthe fir bas mainu opportunity mili, and I'm now on this campaign trail.
ਹਾਂਜੀ, ਕੈਂਪੇਨ ਦੀ ਤੁਸੀਂ ਗੱਲ ਕੀਤੀ। ਕੈਂਪੇਨ ਤੁਸੀਂ ਰਨ ਕਰ ਰਹੇ ਹੋ, ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋ। ਡੋਰ ਨੌਕਿੰਗ ਵਾਸਤੇ ਤੁਸੀਂ ਜਦੋਂ ਜਾਂਦੇ ਹੋ, ਕਿਹੜੇ ਜਿਹੜੇ ਮੇਨ ਮੁੱਦੇ ਨੇ ਲੋਕੀ ਤੁਹਾਡੇ ਨਾਲ ਸਾਂਝੇ ਕਰਦੇ ਨੇ? ਹਾਂਜੀ, ਮੈਂ ਆਪਣੀ ਡੋਰ ਨੌਕਿੰਗ ਕਾਫੀ ਪਹਿਲਾਂ ਬਿਗਿਨ ਕੀਤੀ ਹੈ, ਸਿੰਸ ਮੇ। ਸੋ ਆਈ ਹੈਵ ਬੀਨ ਵਰਕਿੰਗ ਹਾਰਡ ਐਟ ਦ ਡੋਰਸ। ਮੈਂ ਹਜ਼ਾਰਾਂ ਡੋਰ ਕੱਲੀ ਨੇ ਵੀ ਨੌਕ ਕੀਤੇ ਬਿਗਿਨਿੰਗ ਦੇ ਵਿੱਚ, ਫਿਰ ਮੈਂ ਇੱਕ ਸਮਾਲ ਟੀਮ ਬਣਾਈ, ਦੈਨ ਮਾਈ ਟੀਮ ਗਰੂ ਬਿਗਰ। ਪਰ ਮੈਂ ਆਈ ਕਦੇ ਨਹੀਂ ਕੀਤਾ ਵੀ ਸਟਰੀਟ ਮੈਂ ਮਿਸ ਕੀਤੀ ਹੋਵੇ, ਮੈਂ ਆਪ ਨਾ ਉੱਥੇ ਹੋਵਾਂ ਅਤੇ ਮੈਂ ਕੋਈ ਟੀਮ ਭੇਜਦੀ। ਆਈ ਐਮ ਆਲਵੇਜ਼ 30 seconds away from the door. So if I'm at a door, ਮੇਰੇ ਨਾਲ ਕੋਈ team ਹੈਗੀ ਆ, I get them to flag me. I want to talk to this person. This person wants to talk to you. ਮੈਂ ਜਦੇ ਭੱਜ ਕੇ ਉਹਨਾਂ ਨਾਲ ਗੱਲ ਕਰਦੀ ਹਾਂ. So every corner of the ward I've hit, from Millwoods, around Millwoods, north of Millwoods to Hills, Orchard, Summersides, and main issues ਹੈਗੇ ਆ. Number one, property taxes ਬਹੁਤ ਜ਼ਿਆਦਾ ਵੱਧ ਗਏ, 21%. ਵੀ ਅਸੀਂ ਇਹ ਕਿਵੇਂ ਅਫੋਰਡ ਕਰਾਂਗੇ? Fixed income, seniors, ਇਹਨਾਂ ਦਾ ਇਹ ਇਸ਼ੂ ਆ. Safety ਦੇ ਬਹੁਤ ਜ਼ਿਆਦਾ overall all around problem ਹੈਗੀ ਆ. We don't feel as safe in our homes. Break-ins into cars, break-ins into garages, all the stealing of the gold, all these kind of things. People are worried about their safety a lot more. And transit ਦੀ connectedness ਦੀ ਵੀ issue ਹੈਗੀ ਆ. Hills, Charlesworth, Orchard, ਜਿਹੜੇ ਨਵੇਂ ਏਰੀਆ, ਉਹਨਾਂ ਨੂੰ ਬੱਸ ਰੂਟਸ ਇੰਨੇ ਆਫਟਨ ਨਹੀਂ ਮਿਲਦੇ। ਇਹ ਇੱਕ ਬੇਸਿਕ ਕੋਰ ਸਰਵਿਸਿਜ਼ ਹੈਗੇ ਆ ਜਿਹੜੇ that are lacking. ਅਸੀਂ ਵੈਸੇ ਸ਼ੁਭ ਇਛਾਵਾਂ ਤੁਹਾਨੂੰ ਦਿੰਦੇ ਹਾਂ। ਜੇ ਤੁਸੀਂ ਕੌਂਸਲਰ ਬਣ ਜਾਂਦੇ ਹੋ ਆਪਣੇ ਵਾਰਡ ਕਰੀਹੋ ਤੋਂ, ਤੁਹਾਡੀਆਂ ਕੀ ਮੇਨ ਜ਼ਿੰਮੇਵਾਰੀਆਂ ਹੋਣਗੀਆਂ ਅਤੇ ਕਿਵੇਂ ਨਿਭਾਓਗੇ? ਜਿਹੜੇ ਇਸ਼ੂਜ਼ ਤੁਸੀਂ ਸਾਂਝੇ ਕੀਤੇ ਨੇ ਸਾਡੇ ਨਾਲ, ਉਹਨਾਂ ਨੂੰ ਤੁਸੀਂ ਕਿਵੇਂ ਐਡਰੈਸ ਕਰੋਗੇ? ਹਾਂਜੀ, I think if you look at the main issue, that is of property tax. ਹਨ ਆਪਣਾ city for almost $4 to $5 billion debt, ਮੈਨੂੰ exact number ਹਜੇ ਆਇਆ ਨਹੀਂ ਹੈਗਾ, something like that ਹੈਗਾ। ਹਾਂਜੀ, we don't want to cut services. ਇਹ ਤਾਂ number one ਚੀਜ਼ ਆ ਵੀ services ਤਾਂ already lacking ਆ। So property tax ਜਿਹੜਾ ਹੈਗਾ, we want to try to curb it. We want to try to save money, ਵੀ ਜਿੱਥੇ ਹੋਵੇ save. If we want to be more responsible with our money, ਆਪਾਂ ਆਪਣੇ project infrastructure ਦੇਖੀਏ। ਜਿਹੜੇ ਵੀ projects ਹਨ city ਦੇ ਵਿੱਚ ਚੱਲਦੇ ਆ, big large ਜਿਹੜੇ ਆਪਾਂ ਕਹਿੰਦੇ ਹਾਂ major capital projects, ਉਹ over budget ਚੱਲਦੇ ਆ, time ਤੇ ਖਤਮ ਨਹੀਂ ਹੁੰਦੇ। ਸਾਰੇ ਆਪਣੇ ਪੈਸੇ ਇਸ ਚੀਜ਼ਾਂ 'ਚ ਵੇਸਟ ਹੁੰਦੇ ਆ ਜਿੱਥੇ ਵੇਸਟ ਨਹੀਂ ਹੋਣੇ ਚਾਹੀਦੇ। ਕੋਈ ਪ੍ਰੋਜੈਕਟਸ ਤਾਂ ਆਏ ਵੀ ਹੋਏ ਆ ਵੀ ਹਜੇ ਪ੍ਰੋਜੈਕਟ ਸ਼ੁਰੂ ਵੀ ਨਹੀਂ ਹੋਇਆ, day one start ਨਹੀਂ ਹੋਇਆ, $300 million over ਆ। ਸੋ ਤੁਸੀਂ ਦੇਖੋ ਵੀ ਇਹ project management issue ਕਿੰਨਾ ਵੱਡਾ ਹੈਗਾ। ਸੋ if we have good strong planning, ਵੀ ਕਿਹੜੇ projects ਚੱਲ ਰਹੇ ਆ, and a committee with people that have lived experiences ਜਿਨ੍ਹਾਂ ਨੂੰ ਇਹ ਕੰਮ ਦਾ ਪਤਾ, we need a revitalization entirely. ਵੀ let's reassess ਵੀ ਪੈਸੇ ਕਿਉਂ over budget, ਆਪਣੇ timeline ਕਿਉਂ ਇੰਨੇ slow ਆ, and ਜਿਹੜੇ projects utilize ਨਹੀਂ well ਹੁੰਦੇ, like if you look at Blatchford, it's sitting in the north, ਉਹ ਉਹਦੇ 'ਚ 200-300 units maybe sell ਹੋਈਆਂ, something like that is a major waste of money, right? And when you look at safety, we need better relationships with the province, ਸਾਨੂੰ stronger relationships ਚਾਹੀਦੀਆਂ federally। ਇਹ ਚੀਜ਼ਾਂ 'ਤੇ ਕੰਮ ਕਰਾਂਗੇ, and working with EPS and working with community leagues and people that live in the community। ਜਿਹੜੇ ਲੋਕ ਉੱਥੇ ਰਹਿੰਦੇ ਉਹਨਾਂ ਨੂੰ ਪਤਾ ਵੀ ਸਾਡੇ ਏਰੀਏ 'ਚ ਅਸੀਂ ਕਿਉਂ ਅਨਸੇਫ ਫੀਲ ਕਰਦੇ ਹਾਂ, ਇਹ ਐਲੀਵੇ ਨਹੀਂ ਸੇਫ, ਇੱਥੇ ਲਾਈਟਾਂ ਨਹੀਂ ਹੈਗੀਆਂ, it could be other things, ਵੀ this area has an upsurge of crime। ਜਿਹੜੇ ਲੋਕ ਉੱਥੇ ਨੇੜੇ ਤੇੜੇ ਰਹਿੰਦੇ ਆ, ਕਮਿਊਨਿਟੀਜ਼ 'ਚ ਇਨਵੋਲਵਡ ਹੁੰਦੇ, ਇਹ ਲੋਕਾਂ ਨੂੰ ਪਤਾ ਹੁੰਦਾ ਹਨ। ਇਹ ਲੋਕਾਂ ਨਾਲ EPS ਦਾ ਟਾਈਟ ਕਨੈਕਸ਼ਨ ਹੋਣਾ ਚਾਹੀਦਾ ਵੀ they meet and they create a plan together। There's something else you can also do, ਵੀ ਜਿਹੜੇ neighborhoods ਉੱਥੇ ਇੱਕ officer ਹੋਵੇ ਜਿਹੜਾ neighborhood ਨੂੰ ਅੱਛੀ ਤਰ੍ਹਾਂ ਜਾਣਦਾ, so familiar with the neighborhood, and that helps as well। ਪੁਲਿਸਿੰਗ ਦੀ ਤੁਸੀਂ ਗੱਲ ਕੀਤੀ ਹੈ, ਐਕਸਟੋਰਸ਼ਨ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ, ਲੋਕਾਂ ਦੇ ਘਰਾਂ ਉੱਪਰ ਗੋਲੀਆਂ ਚੱਲਦੀਆਂ ਨੇ, ਕਈ ਕੁਛ ਹੋ ਰਿਹਾ ਹੈ, ਤੁਸੀਂ ਇਹਦੇ ਬਾਰੇ ਕੀ ਕਰੋਗੇ? This is definitely a federal issue, and it's main thing is ਵੀ ਅਸੀਂ ਆਪਣੇ ਵੱਲੋਂ ਆਪਣਾ relationship strong ਕਰੀਏ federal government ਦੇ ਨਾਲ, ਤੇ ਉਹਨਾਂ ਨੂੰ push ਕਰੀਏ this needs to be declared as an act of terrorism and urgently declared, and ਇਹ process ਹੀ ਇੰਨਾ time ਲਾ ਰਿਹਾ, it should have been already done। ਸਿਟੀ ਪੁਲਿਸ ਦਾ ਵੈਸੇ ਬੇਸਿਕਲੀ ਇਹ ਕੰਮ ਤਾਂ ਉਹਨਾਂ ਦਾ ਬਣਦਾ ਹੈ, ਮਤਲਬ ਆਫ ਕੋਰਸ ਜਿਹੜੀ ਬਜਟਿੰਗ ਹੈ ਉਹ ਫੈਡਰਲ ਗੌਰਮੈਂਟ ਤੋਂ ਆਉਣੀ ਜਾਂ ਪ੍ਰੋਵਿੰਸ਼ੀਅਲ ਗੌਰਮੈਂਟ ਤੋਂ ਆਉਣੀ ਹੈ। ਤੁਸੀਂ ਸਿਟੀ ਦੇ ਨਾਲ ਕੰਮ ਕਰਕੇ ਕੀ ਹੋਰ ਜਿਹੜੀਆਂ ਨਵੀਆਂ ਚੀਜ਼ਾਂ ਲੈ ਕੇ ਆਓਗੇ? In terms of safety? So I think ਵੀ ਤੁਸੀਂ transit ਦੀ safety ਦੇਖ ਲਓ, LRT ਲੈ ਕੇ ਜਾਂਦੇ ਆ, ਬੱਚੇ ਡਰਦੇ ਆ ਵੀ there's people that are using open drug use on the train। So ਇਹ ਆਪਾਂ ਨੂੰ carefully situation ਨਾਲ deal ਕਰਨਾ ਪਊ। ਜੇ ਆਪਾਂ police presence ਵਧਾਉਂਦੇ ਆ, it doesn't mean that's not the only way to solve the issue, right? That's not the best way to deal with it. It's one of the ways to deal with it। Compassionately ਜਿਹੜੇ ਲੋਕਾਂ ਨੂੰ de-escalate ਕਰਨਾ ਆਉਂਦਾ ਇਹ situation,
ਉਹ ਜਿਹੇ ਜਿਹੜੇ trained people ਹੈਗੇ ਆ ਉਹ ਪੁਲਿਸ ਦੇ ਨਾਲ ਕੰਮ ਕਰਨ at these kind of areas, right? That's another thing. ਸੋ ਜੋਤੀ ਤੁਸੀਂ ਆਪਣੇ ਬਾਰੇ ਬਹੁਤ ਕੁਝ ਦੱਸਿਆ ਜੇ ਤੁਸੀਂ ਕਾਉਂਸਲਰ ਚੁਣੇ ਜਾਂਦੇ ਹੋ ਉਹਦੇ ਬਾਰੇ ਤੁਸੀਂ ਦੱਸਿਆ ਪੁਲਿਸਿੰਗ ਬਾਰੇ ਇਨਫਰਾਸਟ੍ਰਕਚਰ ਬਾਰੇ ਹੋਰ ਗੱਲਾਂ ਬਾਤਾਂ ਕੀਤੀਆਂ ਹੋਰ ਕੋਈ ਤੁਸੀਂ ਜੇ ਕਾਉਂਸਲਰ ਚੁਣੇ ਜਾਂਦੇ ਹੋ ਤੁਸੀਂ ਕੀ ਕੁਝ ਕਰੋਗੇ ਜਾਂ ਉਸ ਤੋਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਕੋਈ ਵੀ ਮੈਸੇਜ ਸਾਡੀ ਆਡੀਅנס ਨੂੰ ਦੇਣਾ ਚਾਹੋ ਹਾਂਜੀ ਇੱਕ ਮੇਨ ਮੈਸੇਜ ਮੇਰਾ ਇਹ ਹੈਗਾ ਵੀ ਮੈਂ ਨੋਟਿਸ ਕੀਤਾ ਵੀ ਆਪਣੀ ਜਿਹੜੀ ਕਰੰਟ ਕਾਉਂਸਲ ਆ ਉਹ ਇੰਗੇਜ ਜਿਹੜੇ ਆਪਣੇ ਰੈਜ਼ੀਡੈਂਟਸ ਆ ਉਹਨਾਂ ਨਾਲ ਚੰਗੀ ਤਰ੍ਹਾਂ ਪ੍ਰੋਜੈਕਟਸ 'ਤੇ ਨਹੀਂ ਇੰਗੇਜ ਕਰਦੀ ਇਫ ਯੂ ਲੁੱਕ ਐਟ ਨੇਬਰਹੁੱਡ ਰਿਨਿਊਅਲ ਮਿਲਵੁੱਡਸ ਦੇ ਵਿੱਚ ਰੀਵਾਈਟਲਾਈਜੇਸ਼ਨ ਪ੍ਰੋਜੈਕਟਸ ਇਫ ਯੂ ਲੁੱਕ ਐਟ ਦ ਇਨਫਿਲ ਜ਼ੋਨਿੰਗ ਬਲੈਂਕਟ ਜ਼ੋਨਿੰਗ ਆਪਣੇ ਹਨ ਬਹੁਤ ਬੈਕਲਾਸ਼ ਆ ਰਿਹਾ ਫਰਮ ਰੈਜ਼ੀਡੈਂਟਸ ਐਵਰੀ ਡੇ ਜਿਹੜੇ ਫੀਲ ਕਰਦੇ ਵੀ ਵਰ ਨਾਟ ਇੰਗੇਜਡ ਆਈ ਥਿੰਕ ਪਬਲਿਕ ਇੰਗੇਜਮੈਂਟ ਲੋਕਾਂ ਦੀ ਪਬਲਿਕ ਫੀਡਬੈਕ ਬਹੁਤ ਹੀ ਇੰਪੋਰਟੈਂਟ ਆ ਮੇਰੇ ਲਈ ਐਂਡ ਐਜ਼ ਆਈ step into this role if I do win I want to be accessible to people as much as possible. I want to be a voice for people and I want to make sure that if something is happening in your neighborhood ਤੁਹਾਨੂੰ ਸਹੀ ਤਰੀਕੇ ਨਾਲ engage ਕੀਤਾ ਜਾਵੇ ਤੁਹਾਨੂੰ time ਮਿਲੇ that you can provide your opinion, how you feel about it, koi town hall. And these things do happen, but not in ways if I don't speak the language, I'm going to understand. Mere kare chitti aa gayi, bahut badda project ho reha. Not everybody is going to understand a difficult city letter if it's not in simple English or if it's not in my language. So making sure that if there's something happening around you, near you, that affects you, I would be working on being inclusive as much as possible in this role. ਜੋਤੀ ਅਖੀਰ ਦੇ ਉੱਤੇ 20th of ਅਕਤੂਬਰ ਨੂੰ 20 ਅਕਤੂਬਰ ਨੂੰ ਜਿਹੜੀਆਂ ਨੇ ਵੋਟਾਂ ਪੈਣੀਆਂ ਨੇ ਉਹ ਤੋਂ ਪਹਿਲਾਂ ਐਡਵਾਂਸ ਪੋਲਿੰਗ ਕਦੋਂ ਹੋਣੀ ਹੈ ਜੇ ਤੁਹਾਨੂੰ ਕੋਈ ਰੀਚ ਕਰਨਾ ਚਾਹੇ ਤੁਹਾਡੇ ਨਾਲ ਕੋਈ ਗੱਲਬਾਤ ਕਰਨਾ ਚਾਹੇ ਤੁਹਾਡਾ ਫੋਨ ਨੰਬਰ ਤੁਹਾਡਾ ਈਮੇਲ ਐਡਰੈਸ ਜਾਂ ਤੁਹਾਡੀ ਕੋਈ ਵੈਬਸਾਈਟ ਹਾਂਜੀ ਐਡਵਾਂਸ ਪੋਲਿੰਗ ਹੈਗੀ ਹੈ October 7 to 11 ਜਿੱਥੇ ਮਿਲਵੁੱਡਸ ਲਾਇਬ੍ਰੇਰੀ ਹੈ ਉਸ ਦੇ ਨਾਲ ਇੱਕ ਮਿਲਵੁੱਡ ਸੀਨੀਅਰਸ ਸੈਂਟਰ ਵਿੱਚ ਹੀ ਹੈਗਾ ਸੋ ਦੈਟ ਇਜ਼ ਦ ਲੋਕੇਸ਼ਨ ਫॉर द ਐਡਵਾਂਸ ਪੋਲਿੰਗ ਸੋ ਆਈ ਅਰਜ ਐਵਰੀਬਡੀ ਪਲੀਜ਼ ਤੁਸੀਂ ਐਡਵਾਂਸ ਪੋਲ ਤੇ ਜਾਓ ਐਂਡ ਦੈਨ ਔਨ ਦੀਵਾਲੀ we will not be sending you all these crazy messages to we want people to enjoy their Diwali and go ahead and go to the early polls. October 20th is election day and 12 to 8 p.m. you can vote between that time. ਤੁਹਾਡਾ ਆਪਣਾ ਕੋਈ ਤੁਹਾਨੂੰ ਰੀਚ ਕਰਨਾ ਚਾਹੇ ਤਾਂ ਤੁਹਾਡਾ ਆਪਣਾ ਫੋਨ ਨੰਬਰ ਈਮੇਲ ਜਾਂ ਕੋਈ ਵੈਬਸਾਈਟ Yes, so my direct number, I'm giving this to everyone because accessibility is a key point on my platform. It's 780-660-8954 and you can come on our website jotibuttar.ca, jotibuttar.ca. Thank you so much, Jyoti. Thank you so much for having me.